ਜਾਏ। 10ਵੇਂ ਗੁਰੂ ਮਹਾਰਾਜ ਜੀਓ ਪੰਜਾਬ ਅਤੇ ਹੋਰਨਾਂ ਇਲਾਕਿਆਂ ਦੇ ਉੱਤੇ ਆਈ ਵਿਪਤਾ ਜੀ ਮੀਂਹ ਅਤੇ ਹੜ੍ਹੇਮਾਰੀ ਸਤਿਗੁਰੂ ਮਹਾਰਾਜ ਜੀਓ ਹੜ੍ਹ ਦੇ ਪਾਣੀ ਦੇ ਨਾਲ ਅਨੇਕਾਂ ਇਲਾਕੇ ਤਬਾਹ ਹੋਏ ਜੀ, ਅਨੇਕਾਂ ਦੇ ਘਰ ਬਰਬਾਦ ਹੋਏ। ਸਤਿਗੁਰੂ ਮਹਾਰਾਜ ਜੀਓ ਆਪ ਜੀ ਉਹਨਾਂ ਦੇ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਾਰ ਲੈਣੀ ਜੀ, ਉਹਨਾਂ ਇਲਾਕਿਆਂ ਦੀ ਰੱਖਿਆਵਾਂ ਕਰਨੀਆਂ। ਸਤਿਗੁਰੂ ਮਹਾਰਾਜ ਜੀਓ ਗਏ ਹੋਏ ਸੇਵਾਦਾਰਾਂ ਨੌਜਵਾਨਾਂ ਦੀ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਹਾਇਤਾ ਉਹਨਾਂ ਦੀ ਸੇਵਾ ਥਾਂ ਪਾਉਣੀ ਜੀ। ਸਤਿਗੁਰੂ ਮਹਾਰਾਜ ਜੀ ਇਸ ਸਮੇਂ ਕਿਰਪਾ ਕਰਨੀ ਜੀ, ਉਹਨਾਂ ਇਲਾਕਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ